ਚਲੋ ਇਹ ਪਾਰਟੀ ਵਾਲਾ ਕਮਾਨ ਦਾ ਪ੍ਰੈਰੋਗੇਟਿਵ ਹੈਗਾ, ਬਟ ਗੱਲ ਕਹਿਣੀ ਤਾਂ ਸਾਡਾ ਫਰਜ਼ ਹੈਗਾ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਗੱਲ ਕਹਿਣੀ ਤਾਂ ਸਾਡਾ ਹੱਕ ਹੈਗਾ। ਜਿਹੜੇ ਲੇਕਿਨ ਮੇਨ ਇਸ਼ੂ ਸੀਗੇ, ਚਾਹੇ ਬੇਅਦਬੀਆਂ ਦਾ ਇਸ਼ੂ ਸੀ, ਚਾਹੇ ਪਾਵਰ ਪਰਚੇਜ਼ ਐਗਰੀਮੈਂਟ ਦਾ ਸੀਗਾ, ਚਾਹੇ ਡਰੱਗ ਦਾ ਸੀਗਾ, ਉਹ ਜਿਹੜੇ ਇਸ਼ੂਜ਼ ਹੈ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਵੀ ਮੁੱਖ ਮੰਤਰੀ ਹੈ ਪ੍ਰਤਾਪ ਬਾਜਵਾ ਜੀ, ਸਾਡੇ ਸੀਨੀਅਰ ਕਾਂਗਰਸ ਦੇ ਲੀਡਰ ਹੈਗੇ ਆ, ਅਤੇ ਮੁਲਾਕਾਤ ਕੀਤੀ ਹੈ, ਤਾਂ ਉਹਦੇ ਵਿੱਚ ਕੀ ਹਰਜ ਕੀ ਹੈ? ਯਾਰ ਗੱਲ ਸੁਣੋ, ਮੈਂ ਤਾਂ ਅਖੀਰਲੇ ਮਿੰਟਾਂ 'ਚ ਵੀ ਨਾ ਗੋਲ ਗੋਲ ਕਰਦਾ ਦੇਖਿਆ, ਸੋ ਇਸ ਕਰਕੇ ਤੁਸੀਂ ਨਾ ਕਹੋ ਵੀ ਹਾਂ ਬਈ। ਯਾਰ ਗੱਲ ਚਿਹਰਿਆਂ ਦੀ ਨਹੀਂ ਹੈ, ਗੱਲ ਇਸ਼ੂਜ਼ ਦੀ। ਦੇਖੋ ਕੋਲੈਕਟਿਵਲੀ ਇਸ਼ੂਜ਼ 'ਤੇ ਕੰਮ ਕਰਦੇ ਹਾਂ, ਕੋਲੈਕਟਿਵਲੀ ਇਸ਼ੂਜ਼ 'ਤੇ ਮੈਂ ਕਦੀ ਚਿਹਰਿਆਂ ਦੀ ਰਾਜਨੀਤੀ 'ਚ ਵਿਸ਼ਵਾਸ ਹੀ ਨਹੀਂ ਕਰਦਾ। ਪਹਿਲੀ ਗੱਲ ਤਾਂ ਧੜਾ ਕੋਈ ਨਹੀਂ ਹੈਗਾ, ਇਹ ਤੁਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਸਿਰਫ ਧੜੇ ਦੀ ਗੱਲ ਕਰਦੇ ਹਾਂ, ਮੈਂ ਟੀਮ ਦੀ ਗੱਲ ਕਰਦਾ। ਮੰਤਰੀਆਂ ਨੇ ਡਿਮਾਂਡ ਕੀਤੀ ਹੋਣੀ ਆ, ਮੈਂ ਇਹ ਨਹੀਂ ਕਹਿੰਦਾ। ਬੇਸਿਕਲੀ ਜੇ ਕੋਈ ਕਿਸੇ ਦਾ ਐਡਵਾਈਜ਼ਰ ਹੈ, ਜੇ ਉਹ ਇੰਡੀਵਿਜੁਅਲ ਕਪੈਸਿਟੀ ਦੇ ਵਿੱਚ ਕੁਛ ਕਹਿ ਰਿਹਾ, ਦੈਟ ਡਜ਼ਨਟ ਮੀਨ ਕਿ ਹਾਂ ਵੀ ਅਸੀਂ ਉਹਦੇ 'ਤੇ ਮੋਹਰ ਲਾ ਰਹੇ ਹਾਂ ਵੀ ਹਾਂ ਵੀ ਅਸੀਂ ਇਹ ਗੱਲ ਐਕਸੈਪਟ ਕਰਦੇ ਹਾਂ। ਕਸ਼ਮੀਰ ਭਾਰਤ ਦਾ ਅਟੁੱਟ ਅੰਗ ਹੈਗਾ, ਸਾਡੀ ਜੋ ਕਾਂਗਰਸ ਦਾ ਸਟੈਂਡ ਹੈਗਾ, ਸਾਡਾ ਵੀ ਉਹ ਹੀ ਸਟੈਂਡ ਹੈ। ਦੇਖੋ ਮੈਂ ਕਹਿੰਦਾ ਕਿ ਜੇ ਕੋਈ ਇੰਡੀਵਿਜੁਅਲ ਕਪੈਸਿਟੀ ਦੇ ਵਿੱਚ ਕੋਈ ਕਿਤੇ ਸਟੇਟਮੈਂਟ ਦਿੰਦਾ, ਉਹਦੀ ਸਟੇਟਮੈਂਟ ਆ, ਨਾ ਕਿ ਔਰਗਨਾਈਜੇਸ਼ਨ ਦੀ ਸਟੇਟ। ਮੈਂ ਤਾਂ ਕਹਿਣ ਡਿਆ ਵੀ ਜੇ ਜੋ ਉਹਦੇ 'ਤੇ ਫਿਰ ਲੋੜੀਂਦੀ ਕਾਰਵਾਈ ਹੋ ਜਾਵੇ। ਲੇਕਿਨ ਅਲਟੀਮੇਟਲੀ ਮੰਨ ਲਓ ਸਪੋਜ਼ ਕੋਈ ਕਿਸੇ ਦਾ ਐਡਵਾਈਜ਼ਰ ਹੁੰਦਾ, ਪਰ ਐਡਵਾਈਜ਼ਰ ਦਾ ਕੰਮ ਐਡਵਾਈਸ ਦੇਣਾ ਹੁੰਦਾ, ਨਾ ਕਿ ਜਿਹੜਾ ਮੇਨ ਬੰਦਾ ਵੀ ਉਹਨੇ ਮੰਨ ਲਈ ਆ ਕਿ ਨਹੀਂ ਮੰਨ ਲਈ। ਜੇ ਤਾਂ ਉਹਦਾ ਕੋਈ ਸਟੈਂਡ ਹੈਗਾ ਫਿਰ ਤਾਂ ਅਲੱਗ ਗੱਲ ਆ, ਪਰ ਇਹਨੂੰ ਉਹਦੇ ਨਾਲ ਜੋੜ ਕੇ ਨਹੀਂ ਆਪਾਂ ਦੇਖ ਸਕਦੇ।